ਦਾ ਰਾਈਟਰ ਨੂੰ YouTube ਚੈਨਲ ਉੱਤੇ ਲੈ ਕੇ ਆਇਆ ਜੀ ਮੈਸੀ ਪ੍ਰੋਡਕਸ਼ਨ 240 ਟਰੈਕਟਰ ਦੀ ਮਾਡਲ ਹੈਗਾ 2013 ਤੇ ਇਸ ਟਰੈਕਟਰ ਦਾ ਪੂਰਾ ਰਿਵਿਊ ਕਰਵਾਉਣੇ ਇਹਦੀ ਡਿਮਾਂਡ ਵਗੈਰਾ ਹਰ ਚੀਜ਼ ਤੁਹਾਨੂੰ ਸ਼ੇਅਰ ਕਰਦੇ ਨੰਬਰ ਦੀ ਲੋਕੇਸ਼ਨ ਵੀ ਦਿੰਨੇ ਆ ਜੀ ਤੇ ਉਸ ਤੋਂ ਬਾਅਦ ਮਾਲਕਾਂ ਦੇ ਨਾਲ ਰابطਾ ਵੀ ਤੁਹਾਡਾ ਕਰਵਾਵਾਂਗੇ ਲੇਕਿਨ ਉਹਨਾਂ ਨੂੰ ਕੁਝ ਕਰਨਾ ਚਾਹੁੰਦੇ ਤੇ ਚੱਲਦੇ ਜੀ ਟਰੈਕਟਰ ਦਾ ਰਿਵਿਊ ਕਰਦੇ ਆ ਉਹ ਜੀ ਸਭ ਤੋਂ ਪਹਿਲਾਂ ਟਾਇਰ ਵਿਖਾਓ ਜੀ ਇਹ ਵਾ ਜੀ ਇਹਦੇ ਟਾਇਰਾਂ ਦੀ ਕੰਡੀਸ਼ਨ ਇਹ ਰਿਮਾ ਜੀ ਰਿਮਾ ਤੇ ਰੰਗ ਇਹ ਦੇਖੋ ਦਿਖਾਇਆ ਉਹਨਾਂ ਨੂੰ ਇਹ ਰੰਗ ਠੀਕ ਠਾਕ ਪਿਆ ਜੀ ਰੰਗ ਆਪਣਾ ਤੇ ਮਾਲਕ ਕਹਿੰਦੇ ਜੈਨੂਅਨ ਆ ਬਾਕੀ ਵੇਖ ਲਓ ਤੁਸੀਂ ਆਪ ਹੀ ਆ ਟਾਇਰ ਇਹਦੇ ਬਿਲਕੁਲ 0 ਮੀਟਰ ਪਿਛਲੇ ਤੇ ਜਨਰਲ ਦੇ ਟਾਇਰ ਆ ਜੀ ਤੇ ਇਹ ਰਿਮਾ ਜੀ ਰਿਮ ਬਿਲਕੁਲ ਰੰਗ ਹੋਇਆ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਹੀ ਕੋਈ ਨਹੀਂ ਹੈਗੀ ਆ ਜੋ ਬੈਕ ਸਾਈਡ ਦੇ ਇਹ ਵਾ ਜੀ ਇਹਦੇ ਬੈਕ ਸਾਈਡ ਦਾ ਸਾਰਾ ਰਿਵਿਊ ਹੁੱਕ ਲੱਗੀ ਹੈ ਨਾਲ ਠੀਕ ਠਾਕ ਗੁਜ਼ਾਰੇ ਲਾਇਕ ਅੱਛੀ ਬਾਕੀ ਲੈਂਕਾਂ ਦੋਨੋਂ ਹੀ ਦਾਗ ਵਾਲੀਆਂ ਵਾ ਕੋਈ ਸ਼ੱਕ ਨਹੀਂ ਇਹਦੇ ਵਿੱਚ ਬਾਕੀ ਇੱਧਰ ਫੌਜ ਆਇਆਂ ਇਹ ਵੀ ਜੀ ਇਹਦੀ ਟੂਪਾਂ ਦੋਨੀ ਇੱਦਾਂ ਬਾਕੀ ਇਹਦੇ ਨਾਲ ਆ ਥੋੜ੍ਹਾ ਪਿੱਛੇ ਹੋਵੇ ਨਾ ਜ਼ਰਾ ਮੈਂ ਤੁਹਾਨੂੰ ਦੱਸਦਾ ਆ ਇਹ ਜਿਹੜੀ ਇਹ ਸੀਟ ਲੱਗੀ ਹੋਈ ਆ ਉਸ ਤੋਂ ਬਾਅਦ ਸਟੇਆਂ ਲੱਗੀਆਂ ਹੋਈਆਂ ਜੀ ਇਹਨੂੰ ਤੇ ਅੱਗੇ ਆ ਮਰਗਾੜਾਂ ਦੇ ਉੱਤੇ ਆ ਟੋਕਰੀਆਂ ਵੀ ਲੱਗੀਆਂ ਦੋਵਾਂ 'ਤੇ ਲੱਗੀਆਂ ਵਾ ਤੇ ਉਸ ਤੋਂ ਬਾਅਦ ਇਹ ਇੱਧਰ ਨੂੰ ਫੌਜ ਰਹਿ ਅਤੇ ਇਹ ਵਾ ਜੀ ਇਹਦੇ ਫਰੰਟ ਟਾਇਰ ਦੂਸਰੀ ਸਾਈਡ ਦੇ ਰਿਮ ਅਤੇ ਬਾਕੀ ਮੇਰੇ ਖਿਆਲ ਅਗਲੇ ਰਿਮ ਵੀ ਜੈਨੂਅਨ ਨਹੀਂ ਉਹ ਰੰਗ ਹੀ ਹੋਏ ਆ ਕਿਉਂਕਿ ਪਿਛਲੇ ਰੰਗ ਹੋਏ ਅਤੇ ਅਗਲੇ ਪਿੱਛੇ ਨਹੀਂ ਰਹਿਣ ਲੱਗੇ ਅਤੇ ਅੱਗੇ ਆ ਜਾਓ ਜੀ ਹੁਣ ਇਹਦੇ ਆ ਮਰਗਾੜਾਂ ਦਾ ਕਲਰ ਮਰਗਾੜਾਂ ਦੇ ਹਰ ਚੀਜ਼ ਤੋਂ ਬਹੁਤ ਰਾ ਦੋਨੋਂ ਵਗੈਰਾ ਅਤੇ ਉਸ ਤੋਂ ਬਾਅਦ ਇਹ ਡੈਸ਼ਬੋਰਡ ਦਿਖਾਓ ਜਿਸ ਮਤਲਬ ਇਹ ਵੀ ਦਿਖਾ ਦਿਓ ਆਈਡੀ ਨਾ ਇਹ ਇਹਦਾ ਮਾਡਲ ਵਗੈਰਾ ਤੁਸੀਂ ਆਪ ਹੀ ਦੇਖ ਲਓ ਅਤੇ ਬਸ ਠੀਕ ਆ ਅਤੇ ਬਾਕੀ ਇਹ ਨੀਚੇ ਹੁਣ ਉਹ ਥੋਇਆਂ ਨੂੰ ਸਾਰਾ ਤਸੱਲੀ ਨਾ ਹਾਰਡ ਐਡ ਇਹ ਚੀਜ਼ ਇਹਦੀ ਆ ਸ਼ੋਅ ਤਾਂ ਖੁੱਲ੍ਹਣੀ ਨਹੀਂ ਖੈਰ ਇੱਥੋਂ ਵੀ ਮਾੜਾ ਨਜ਼ਰ ਮਰਵਾ ਦਿਓ ਇਹ ਇੱਥੋਂ ਹੀ ਆ ਸਾਰਾ ਉਹ ਹਾਤਾ ਜੀ ਆ ਜਾਓ ਜੀ ਅੱਗੇ ਨੂੰ ਹੁਣ ਇਹਦੀ ਸ਼ੋਅ ਨਹੀਂ ਖੁੱਲ੍ਹਦੀ ਇਸ ਵਜ੍ਹਾ ਤੋਂ ਇਹਦੀ ਅਗਾਂਹ ਆਰਡੀ ਨਾ ਇੱਥੇ ਨਜ਼ਰ ਨਹੀਂ ਵੱਜਣੀ ਅਤੇ ਬਾਕੀ ਬੰਪਰ ਅੱਛਾ ਖਾਸਾ ਪੁਰਮਰਾਦ ਵਾਲਾ ਲੱਗਾ ਹੋਇਆ ਜੀ ਅਤੇ ਹੁਣ ਆ ਜਾਓ ਜੀ ਇੱਧਰੋਂ ਵੀ ਸਾਰੀ ਸ਼ੋਅ ਦੀ ਕਲਰ ਹਰ ਚੀਜ਼ ਜਿਹੜੇ ਆ ਸ਼ੋਅ ਟੋਟਲ ਜੈਨੂਅਨ ਹੈ ਜੀ ਮਰਗਾੜਾਂ ਦਾ ਕਲਰ ਟੋਟਲ ਜੈਨੂਅਨ ਪਿਆ ਜੀ ਬਾਕੀ ਸਾਡੀ ਛੱਟੀ ਸਹੀ ਕਹਿ ਰਹੀ ਹੈ ਬਾਕੀ ਅਗਾਂਹ ਦੇਖੋ ਜੀ ਇਹ ਸਾਰਾ ਦਿਖਾਓ ਅਗਾਂਹ ਪੰਪ ਦੀ ਕੰਡੀਸ਼ਨ ਇਹ ਪੰਪ ਲੱਗਾ ਨਾ ਇਹ ਪੰਪ ਦਿਖਾਓ ਇਹ ਬਿਲਕੁਲ ਓਕੇ ਹੈ ਜੀ ਅਤੇ ਥੱਲੋਂ ਆਹ ਲੋਕੀ ਆ ਜੀ ਬਾਕੀ ਇੱਥੋਂ ਆ ਜਾਓ ਹੁਣ ਇੱਥੋਂ ਆਹ ਜਿਹੜੀ ਚੀਜ਼ ਦਿਖਾਓ ਇੱਧਰਲੀ ਸਾਈਡ ਨੂੰ ਠੀਕ ਹੋ ਗਿਆ ਬਾਕੀ ਮਰਗਾ ਇਹਦਾ ਆਹਡਾ ਲੱਗਾ ਹੋਇਆ ਜੀ ਇਹਨੂੰ ਟੂਲ ਬੋਕਸ ਵਗੈਰਾ ਅਤੇ ਹੁਣ ਚਲੋ ਜੀ ਇਹਦਾ ਬਾਕੀ ਦਾ ਰਿਵਿਊ ਬਾਕੀ ਦੀ ਇਹਦੀ ਸਾਰੀ ਤਫਸੀਲ ਦੇ ਦਈਏ ਅਤੇ ਟਰੈਕਟਰ ਦਾ ਸਾਰਾ ਰਿਵਿਊ ਮੁਕੰਮਲ ਤੁਹਾਨੂੰ ਕਰਵਾ ਦਿੱਤਾ ਜੀ ਟਰੈਕਟਰ ਦੀ ਲੋਕੇਸ਼ਨ ਹੈਗੀ ਜੀ ਜ਼ਿਲ੍ਹਾ ਬਹਾਵਰ ਨਗਰ ਤਹਿਸੀਲ ਹਰੂਨਾਬਾਦ ਟਰੈਕਟਰ ਮਾਰਕੀਟ ਦੇ ਵਿੱਚ ਹਰੂਨਾਬਾਦ ਦੇ ਵਿੱਚ ਟਰੈਕਟਰ ਖੜਾ ਵਾ ਜੀ ਜਦੋਂ ਤੁਸੀਂ ਆਉਣਾ ਵਾ ਸਾਡੇ ਨਾਲ ਰਾਬਤਾ ਕਰ ਲੈਣਾ ਵਾ ਅਤੇ ਅਸੀਂ ਨੰਬਰ ਵੀਡੀਓ ਦੇ ਉੱਪਰ ਜਾਂ ਨੀਚੇ ਜਾਂ ਡਿਸਕ੍ਰਿਪਸ਼ਨ ਬੋਕਸ ਕਿਤੇ ਵੀ ਤੁਹਾਨੂੰ ਦੇ ਦੇਵਾਂਗੇ ਜੀ ਅਤੇ ਉਹਦੇ ਉੱਤੇ ਰਾਬਤਾ ਕਰਕੇ ਸਾਡੇ ਨਾਲ ਆ ਜਾਣਾ ਤਾਂ ਕਿ ਅਸੀਂ ਮਾਲਕਾਂ ਨੂੰ ਪੁੱਛ ਕੇ ਦੱਸ ਦੇਵਾਂਗੇ ਤੁਹਾਨੂੰ ਕਿ ਟਰੈਕਟਰ ਖੜਾ ਵਾ ਜਾਂ ਨਹੀਂ ਖੜਾ ਵਾ ਅਤੇ ਅਗਰ ਤੁਸੀਂ ਨਾ ਖੜਾ ਹੋਇਆ ਤਾਂ ਫਿਰ ਤੁਹਾਨੂੰ ਥੋੜ੍ਹਾ ਮੁਸ਼ਕਲ ਹੋ ਸਕਦੀ ਹੈ ਕਿਉਂਕਿ ਆਉਣ ਜਾਣ ਦੇ ਖਰਚਾ ਬਹੁਤ ਜ਼ਿਆਦਾ ਹੁੰਦਾ ਅਤੇ ਉਸ ਤੋਂ ਬਾਅਦ ਨੰਬਰ ਵੀਡੀਓ ਦੇ ਉੱਪਰ ਜਾਂ ਨੀਚੇ ਹੋਏਗਾ ਜੀ ਉੱਥੇ ਰਾਬਤਾ ਕਰ ਲੈਣਾ ਵਾ ਅਤੇ ਲੋਕੇਸ਼ਨ ਤੁਹਾਨੂੰ ਦੱਸ ਦਈ ਆ ਬਾਕੀ ਇਹਦੀ ਡਿਮਾਂਡ ਹੈਗੀ ਜੀ 13.5 ਲੱਖ ਰੁਪਏ ਟਰੈਕਟਰ ਦੀ ਅਤੇ ਇਹਦੇ ਨਾਲ ਸਾਨੂੰ ਦਿਓ ਇਜਾਜ਼ਤ ਦੁਆ ਯਾਦ ਰੱਖਿਓ ਅੱਲਾ ਹਾਫਿਜ਼।